ਸਵਾਗਤ ਕਰਦਾ ਵੀਰਾਂ ਅਤੇ ਭੈਣਾਂ ਦਾ ਤੁਹਾਡੇ ਆਪਦੇ ਯੂਟਿਊਬ ਚੈਨਲ ਦੇ ਉੱਤੇ। ਅਤੇ ਅੱਜ ਤੁਹਾਡੇ ਲਈ ਫਿਰ ਤੋਂ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਇਆ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਦੋ ਨੋਟੀਫਿਕੇਸ਼ਨ ਜਿਹੜੇ ਕਿ ਰੀਸੈਂਟਲੀ ਆਊਟ ਕਰ ਦਿੱਤੇ ਗਏ ਨੇ। ਪਹਿਲਾ ਨੋਟੀਫਿਕੇਸ਼ਨ ਜੋ ਕਿ RBI ਦੁਆਰਾ ਕੱਢਿਆ ਗਿਆ ਹੈ ਅਤੇ ਦੂਜਾ ਨੋਟੀਫਿਕੇਸ਼ਨ ਜੋ ਕਿ ਰੇਲਵੇ ਦੁਆਰਾ ਆਊਟ ਕੀਤਾ ਗਿਆ। ਇਸ ਵੀਡੀਓ 'ਚ ਮੈਂ ਤੁਹਾਨੂੰ ਦੱਸਾਂਗਾ ਪੂਰੀ ਡਿਟੇਲ ਦੇ ਵਿੱਚ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਵੀਡੀਓ ਮਾਈਟ ਵੀ ਹੋ ਸਕਦਾ ਥੋੜ੍ਹੀ ਜਿਹੀ ਲੰਬੀ ਹੋ ਜਾਏ, ਤਾਂ ਤੁਸੀਂ ਵੀਡੀਓ ਨੂੰ ਪੂਰਾ ਦੇਖਿਓ ਤਾਂ ਕਿ ਤੁਹਾਨੂੰ ਪੂਰੀ ਡਿਟੇਲ 'ਚ ਪਤਾ ਲੱਗ ਸਕੇ ਤੁਸੀਂ ਕਿੱਦਾਂ ਅਪਲਾਈ ਕਰਨਾ ਅਤੇ ਕੌਣ ਕੌਣ ਐਲੀਜੀਬਲ ਹੈ। ਸੋ ਇਹਨਾਂ ਦੇ ਲਈ ਆਲ ਇੰਡੀਆ ਕੈਂਡੀਡੇਟ ਜਿਹਨੇ ਐਲੀਜੀਬਲ ਨੇ ਅਪਲਾਈ ਕਰ ਸਕਦੇ ਨੇ, ਅਤੇ ਪੰਜਾਬ ਵਾਲਿਆਂ ਲਈ ਰੀਜ਼ਨ ਜਿਹੜਾ ਰਹੇਗਾ ਉਹ ਪੰਜਾਬ ਹੀ ਰਹੇਗਾ। ਸੋ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਹੈ, ਤੁਸੀਂ ਅਪਲਾਈ ਕਰੋ ਅਤੇ ਤੁਸੀਂ ਆਪਣੇ ਰੀਜ਼ਨ ਵਿੱਚ ਹੀ ਜਿਹੜੀ ਤੁਹਾਨੂੰ ਜੋਬ ਹੈ ਉਹ ਮਿਲੇਗੀ। ਸੋ ਹੁਣ ਅਸੀਂ ਗੱਲ ਕਰਦੇ ਹਾਂ ਇਸ ਤੋਂ ਪਹਿਲਾਂ ਕਿ ਅੱਗੇ ਵਧੀਏ, ਲੇਕਿਨ ਉਸ ਤੋਂ ਪਹਿਲਾਂ ਅਗਰ ਤੁਸੀਂ ਸਾਡੇ ਯੂਟਿਊਬ ਚੈਨਲ 'ਤੇ ਪਹਿਲੀ ਵਾਰੀ ਵਿਜਿਟ ਕਰ ਰਹੇ ਹੋ, ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਅਤੇ ਨਾਲ ਦੀ ਨਾਲ ਬੈਲ ਆਈਕਨ ਜ਼ਰੂਰ ਦਬਾ ਦਿਓ ਤਾਂ ਕਿ ਕੋਈ ਨੋਟੀਫਿਕੇਸ਼ਨ ਤੁਹਾਡੇ ਤੋਂ ਮਿਸ ਨਾ ਹੋਵੇ ਜਦੋਂ ਵੀ ਅਸੀਂ ਆਪਣੀ ਵੈਬਸਾਈਟ 'ਤੇ ਆਪ ਜਾਂ ਸਾਡੇ ਚੈਨਲ 'ਤੇ ਅਪਡੇਟ ਕਰੀਏ। ਤਾਂ ਇਸ ਤੋਂ ਇਲਾਵਾ ਤੁਸੀਂ ਸਾਡੀ ਵੈਬਸਾਈਟ 'ਤੇ ਵੀ ਜਾ ਸਕਦੇ ਹੋ, ਉੱਥੇ ਜਾ ਕੇ ਵੀ ਨਵੇਂ ਨਵੇਂ ਨੋਟੀਫਿਕੇਸ਼ਨ ਚੈੱਕ ਕਰ ਸਕਦੇ ਹੋ। ਅਤੇ ਹੁਣ ਚੱਲਦੇ ਹਾਂ ਜੀ ਆਪਾਂ ਜੋਬ ਨੋਟੀਫਿਕੇਸ਼ਨ ਵੱਲ। ਪਹਿਲਾ ਨੋਟੀਫਿਕੇਸ਼ਨ ਜਿਹੜਾ ਕਿ ਆਊਟ ਕੀਤਾ ਗਿਆ RBI ਦੁਆਰਾ, ਜਿਹੜਾ ਤੁਸੀਂ ਦੇਖ ਪਾ ਰਹੇ ਹੋ, ਮੈਂ ਇਹਨਾਂ ਦੀ ਵੈਬਸਾਈਟ ਦੇ ਉੱਪਰ ਹੀ ਜਿਹੜਾ ਹੈ ਚੈੱਕ ਕਰਵਾ ਰਿਹਾ ਤੁਹਾਨੂੰ। ਇਹ ਇਹਨਾਂ ਦਾ ਅਫੀਸ਼ੀਅਲ ਵੈਬਸਾਈਟ ਹੈ ਜਿਹਦੇ ਉੱਪਰ ਇਹਨਾਂ ਨੇ ਜਿਹੜਾ ਨੋਟੀਫਿਕੇਸ਼ਨ ਹੈ ਉਹ ਜਾਰੀ ਕੀਤਾ ਹੋਇਆ ਹੈ ਜੀ। ਇਹ ਤੁਸੀਂ ਦੇਖ ਪਾ ਰਹੇ ਹੋ ਜੀ ਨੋਟੀਫਿਕੇਸ਼ਨ। ਇਹਦੇ ਵਿੱਚ ਹੁਣ ਅਸੀਂ ਬਰੀਫ 'ਚ ਗੱਲ ਕਰਦੇ ਹਾਂ ਕਿ ਕਿੱਦਾਂ ਕਿੱਦਾਂ ਤੁਸੀਂ ਅਪਲਾਈ ਕਰਨਾ। ਸਭ ਤੋਂ ਪਹਿਲਾਂ ਤਾਂ ਇਹਦੇ ਲਈ ਅਸੀਂ ਜਿਹੜੀ ਆ ਮੇਨ ਡੇਟਸ ਹੈਗੇ ਨੇ ਉਹ ਡਿਸਕਸ ਕਰ ਲੈਣੇ ਆ ਜੀ। ਇਹਦੇ ਲਈ ਅਪਲਾਈ ਕਰਨਾ ਆਲਰੇਡੀ ਸਟਾਰਟ ਹੋ ਚੁੱਕਾ ਹੈ, ਤੁਸੀਂ ਅਪਲਾਈ ਕਰ ਸਕਦੇ ਹੋ। ਇਹਦੇ ਵਿੱਚ ਤੁਸੀਂ ਆਨਲਾਈਨ ਜਿਹੜਾ ਹੈ ਉਹ ਅਪਲਾਈ ਕਰਨਾ ਹੈ। ਉਹਦੇ ਲਈ ਮੈਂ ਦੱਸ ਦੇਣਾ, ਦਿਖਾ ਦੇਣਾ ਤੁਹਾਨੂੰ ਤੁਸੀਂ ਕਿੱਦਾਂ ਅਪਲਾਈ ਕਰੋਗੇ। ਇਹਦੇ ਲਈ ਸਭ ਤੋਂ ਪਹਿਲਾਂ ਡੇਟ ਡਿਸਕਸ ਕਰ ਲੈਂਦੇ ਹਾਂ, ਜਿਹੜਾ ਸਟਾਰਟ ਆਲਰੇਡੀ ਹੋ ਚੁੱਕਾ ਕਰਨਾ। ਲਾਸਟ ਡੇਟ ਅਪਲਾਈ ਕਰਨ ਦੀ 12 ਫਰਵਰੀ ਹੈ। ਇਹਦੇ ਲਈ ਜਿਹੜੀ ਤੁਸੀਂ ਫੀ ਪੇ ਕਰਨੀ ਹੈ ਮਤਲਬ ਟੈਸਟ ਦੀ, ਉਹਦੇ ਲਈ ਤੁਹਾਡੀ ਲਾਸਟ ਡੇਟ ਹੈਗੀ ਆ 12 ਫਰਵਰੀ, ਠੀਕ ਹੈ ਜੀ। ਔਰ ਇਸ ਦੇ ਵਿੱਚ ਤੁਹਾਡਾ ਟੈਂਟੇਟਿਵ ਟੈਸਟ ਦੇ ਲਈ ਉਹਨਾਂ ਨੇ ਜਿਹੜਾ ਟੈਸਟ ਹੋਏਗਾ ਤੁਹਾਡਾ ਇੱਕ ਉਹ ਫਰਵਰੀ ਜਾਂ ਮਾਰਚ ਦੇ ਐਂਡ ਤੱਕ ਹੋ ਸਕਦਾ ਹੈ। ਉਸ ਤੋਂ ਬਾਅਦ ਇਹਦੇ ਲਈ ਤੁਸੀਂ ਅਪਲਾਈ ਕਿੱਦਾਂ ਕਰਨਾ ਮੈਂ ਤੁਹਾਨੂੰ ਉਹ ਦੱਸ ਦਿੰਦਾ। ਅਪਲਾਈ ਕਰਨ ਦੇ ਲਈ ਇਹਨਾਂ ਨੇ ਲਿੰਕ ਜਿਹੜਾ ਦਿੱਤਾ ਹੋਇਆ ਤੁਸੀਂ ਇੱਥੇ ਕਲਿੱਕ ਕਰਨਾ ਹੈ, ਠੀਕ ਹੈ ਜੀ। ਔਰ ਇੱਥੇ ਕਲਿੱਕ ਕਰਕੇ ਤੁਸੀਂ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ 'ਤੇ ਆ ਜਾਓਗੇ ਜੋ ਕਿ IBPS ਔਨਲਾਈਨ ਹੈ। ਇਹਦੇ ਉੱਤੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ, ਉਹਨਾਂ ਨੇ ਇੱਥੇ ਵੀ ਡੇਟਸ ਜਿਹੜੀਆਂ ਨੇ ਉਹ ਮੈਂਸ਼ਨ ਕੀਤੀਆਂ ਹੋਈਆਂ ਨੇ। ਇਹਦੇ ਵਿੱਚ ਤੁਸੀਂ ਪੋਰਟਲ 'ਤੇ ਰਜਿਸਟਰ ਕਰਨਾ ਹੈ। ਸਭ ਤੋਂ ਪਹਿਲਾਂ ਰਜਿਸਟਰ ਕਰਨ ਤੋਂ ਬਾਅਦ ਤੁਸੀਂ ਆਪਣਾ ਰਜਿਸਟ੍ਰੇਸ਼ਨ ਨੰਬਰ ਅਤੇ ਪਾਸਵਰਡ ਫਿਲ ਕਰੋਗੇ। ਅਗਰ ਪਾਸਵਰਡ ਤੁਸੀਂ ਭੁੱਲ ਗਏ ਹੋ ਜਾਂ ਪਹਿਲਾਂ ਕੀਤਾ ਹੋਇਆ ਤਾਂ ਤੁਸੀਂ ਫੋਰਗੇਟ ਵੀ ਕਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਇੱਥੇ ਸਬਮਿਟ ਕਰ ਦੇਣਾ ਹੈ। ਸਬਮਿਟ ਕਰਨ ਤੋਂ ਬਾਅਦ ਤੁਸੀਂ ਅਪਲਾਈ ਜਿਹੜਾ ਹੈ ਉਹ ਕਰ ਸਕਦੇ ਹੋ ਇਹਦੇ ਲਈ ਆਪਣੀ ਡਿਟੇਲ ਫਿਲ ਕਰਕੇ। ਉਸ ਤੋਂ ਬਾਅਦ ਹੁਣ ਅਸੀਂ ਗੱਲ ਕਰਦੇ ਹਾਂ ਨੈਕਸਟ ਕਿ ਕਿੰਨੀਆਂ ਪੋਸਟਾਂ ਜਿਹੜੀਆਂ ਨੇ ਆਊਟ ਕੀਤੀਆਂ ਗਈਆਂ। ਟੋਟਲ 241 ਪੋਸਟਾਂ ਜਿਹੜੀਆਂ ਨੇ ਉਹ ਆਊਟ ਕਰ ਦਿੱਤੀਆਂ ਗਈਆਂ ਨੇ। ਇਹਨਾਂ ਨੇ ਜਿਹੜੇ ਮੈਂਸ਼ਨ ਕੀਤਾ ਹੋਇਆ ਕਿਹੜੇ ਕਿਹੜੇ ਆਫਿਸ ਵਾਸਤੇ ਕਿੰਨੀਆਂ ਕਿੰਨੀਆਂ ਪੋਸਟਾਂ ਆਊਟ ਹੋਈਆਂ ਨੇ ਤੁਸੀਂ ਚੈੱਕ ਕਰ ਸਕਦੇ ਹੋ। ਸੋ ਚੰਡੀਗੜ੍ਹ ਲੋਕੇਸ਼ਨ ਵੀ ਤੁਸੀਂ ਦੇਖ ਪਾ ਰਹੇ ਹੋ ਮੈਂਸ਼ਨ ਕੀਤੀ ਹੋਈ ਹੈ ਜੀ। ਸੋ ਉਸ ਤੋਂ ਬਾਅਦ ਨੈਕਸਟ ਅਸੀਂ ਗੱਲ ਕਰਦੇ ਹਾਂ ਇਸ ਦੇ ਵਿੱਚ ਤੁਹਾਡੀ ਜਿਹੜੀ ਹੈ ਤੁਸੀਂ ਕਿੱਦਾਂ ਜਿਹੜੀ ਸਿਲੈਕਸ਼ਨ ਪ੍ਰੋਸੀਜਰ ਤੁਹਾਡਾ ਹੋਏਗਾ। ਇਹਦੇ ਲਈ ਸਭ ਤੋਂ ਪਹਿਲਾਂ ਤੁਹਾਡਾ ਜਿਹੜਾ ਇਹਨਾਂ ਨੇ ਮੈਂਸ਼ਨ ਕੀਤਾ ਹੋਇਆ ਕਿ ਆਨਲਾਈਨ ਟੈਸਟ ਜਿਹੜਾ ਤੁਹਾਡਾ ਲਿੱਤਾ ਜਾਏਗਾ। ਆਨਲਾਈਨ ਟੈਸਟ ਦੇ ਵਿੱਚੋਂ ਜਿਹੜੇ ਵੀ ਕੈਂਡੀਡੇਟ ਸਿਲੈਕਟ ਹੋਣਗੇ ਉਹਨਾਂ ਨੂੰ ਫਿਜ਼ੀਕਲ ਮੈਜ਼ਰਮੈਂਟ ਟੈਸਟ ਦੇ ਲਈ ਜਿਹੜਾ ਹੈ ਬੁਲਾਇਆ ਜਾਏਗਾ, ਅਤੇ ਉਸ ਤੋਂ ਬਾਅਦ ਤੁਹਾਡਾ ਫਾਈਨਲ ਜਿਹੜਾ ਮੈਰਿਟ ਲਿਸਟ ਦੇ ਅਕੋਰਡਿੰਗਲੀ ਜਿਹੜੀ ਸਾਡੀ ਸਿਲੈਕਸ਼ਨ ਹੋਏਗੀ ਜੀ। ਹੁਣ ਅਸੀਂ ਗੱਲ ਕਰਦੇ ਹਾਂ ਇਸ ਦੇ ਵਿੱਚ ਤੁਸੀਂ ਨੈਕਸਟ ਕਿ ਇਸ ਦੇ ਵਿੱਚ ਤੁਹਾਡੀ ਐਲੀਜੀਬਿਲਿਟੀ ਕ੍ਰਾਈਟੇਰੀਆ ਕੀ ਹੈਗਾ ਹੈ। ਇਸ ਦੇ ਵਿੱਚ ਐਲੀਜੀਬਿਲਿਟੀ ਕ੍ਰਾਈਟੇਰੀਆ ਦੇ ਵਿੱਚ ਸਭ ਤੋਂ ਪਹਿਲਾਂ ਆਉਂਦਾ ਤੁਹਾਡੀ ਏਜ, ਜੋ ਕਿ ਤੁਸੀਂ ਮੈਕਸੀਮਮ ਅਗਰ ਤੁਹਾਡੀ 25 ਸਾਲ ਆ ਤੁਸੀਂ ਇਹਦੇ ਲਈ ਐਲੀਜੀਬਲ ਹੋ ਅਤੇ ਅਪਲਾਈ ਕਰ ਸਕਦੇ ਹੋ। 28 ਸਾਲ ਜਿਹੜੀ ਹੈ OBC ਕੈਂਡੀਡੇਟ ਦੇ ਲਈ ਅਤੇ 30 ਸਾਲ ਜਿਹੜੀ ਹੈ SC ST ਕੈਂਡੀਡੇਟ ਦੇ ਲਈ ਦਿੱਤੀ ਗਈ ਹੈ। ਸੋ ਉਸ ਤੋਂ ਬਾਅਦ ਨੈਕਸਟ ਅਸੀਂ ਗੱਲ ਕਰਦੇ ਹਾਂ ਇਸ ਦੇ ਵਿੱਚ ਜਿਹੜੀ ਐਜੂਕੇਸ਼ਨ ਕੁਆਲੀਫਿਕੇਸ਼ਨ ਉਹ ਕੀ ਰਹੇਗੀ। ਜਿਹੜੇ ਵੀ ਕੈਂਡੀਡੇਟ ਨੇ 10th ਜਿਹੜੀ ਹੈ ਪਾਸ ਕੀਤੀ ਹੋਈ ਹੈ ਕਿਸੇ ਵੀ ਰੈਕੋਗਨਾਈਜ ਬੋਰਡ ਜਾਂ ਇੰਸਟੀਟਿਊਟ ਤੋਂ ਉਹ ਇਹਦੇ ਲਈ ਅਪਲਾਈ ਕਰ ਸਕਦੇ ਨੇ। ਇਹ ਪੋਸਟ ਜਿਹੜੀ ਆਊਟ ਕੀਤੀਆਂ ਗਈਆਂ ਨੇ ਉਹ ਸਿਕਿਉਰਿਟੀ ਗਾਰਡ ਦੀਆਂ ਪੋਸਟਾਂ ਨੇ, ਉਹ ਜਿਹੜੀਆਂ ਆਊਟ ਕੀਤੀਆਂ ਗਈਆਂ ਨੇ 241 ਪੋਸਟਾਂ। ਇਹਦੇ ਲਈ ਜਿਹੜੇ ਵੀ ਐਕਸ ਸਰਵਿਸਮੈਨ ਹੈਗੇ ਨੇ ਜਿਹੜੇ ਕੁਆਲੀਫਿਕੇਸ਼ਨ ਪਾਸ ਕਰ ਐਲੀਜੀਬਿਲਿਟੀ ਮੈਟ ਕਰਦੇ ਨੇ ਤਾਂ ਉਹ ਅਪਲਾਈ ਕਰ ਸਕਦੇ ਨੇ। ਜਿਨ੍ਹਾਂ ਨੇ ਮਿਲਟਰੀ ਸਰਵਿਸ ਦੇ ਵਿੱਚ ਵੀ ਜਿਨ੍ਹਾਂ ਨੇ ਸਰਵ ਕੀਤਾ ਹੋਇਆ ਉਹ ਵੀ ਐਲੀਜੀਬਲ ਨੇ ਅਤੇ ਅਪਲਾਈ ਇਹਦੇ ਲਈ ਕਰ ਸਕਦੇ ਨੇ। ਉਸ ਤੋਂ ਬਾਅਦ ਨੈਕਸਟ ਜਿਹੜਾ ਕਿ ਐਕਸਪੀਰੀਅੰਸ ਉਹਨਾਂ ਨੇ ਕਿੱਥੋਂ ਮੰਗਿਆ ਕਿ ਜਿਹੜੇ ਐਕਸ ਸਰਵਿਸਮੈਨ ਹੋਣਗੇ ਜਿਹੜੇ ਪ੍ਰੋਪਰ ਮਿਲਟਰੀ ਬੈਕਗਰਾਊਂਡ ਤੋਂ ਨੇ ਉਹੀ ਐਲੀਜੀਬਲ ਨੇ, ਔਰ ਜਿਹੜੇ ਕੈਂਡੀਡੇਟਸ ਨੂੰ ਐਕਸਪੀਰੀਅੰਸ ਹੈਗਾ ਆਰਮਸ ਐਂਡ ਐਮੂਨੇਸ਼ਨ ਦਾ ਮਿਲਟਰੀ ਦੇ ਵਿੱਚ ਉਹੀ ਇਹਦੇ ਲਈ ਜਿਹੜੇ ਨੇ ਅਪਲਾਈ ਕਰ ਸਕਦੇ ਨੇ। ਕੁਛ ਇੱਕ ਇਨਐਲੀਜੀਬਿਲਿਟੀ ਵੀ ਉਹਨਾਂ ਨੇ ਮੈਂਸ਼ਨ ਕੀਤੀ ਹੋਈ ਹੈ ਜਿਹੜੇ ਕਿ ਐਕਸ ਸਰਵਿਸਮੈਨ ਹੈਗੇ ਨੇ ਜਾਂ ਮਿਲਟਰੀ ਬੈਕਗਰਾਊਂਡ ਤੋਂ ਨੇ, ਲੇਕਿਨ ਉਹ ਅਗਰ ਇਹਨਾਂ ਕਿਸੇ ਵੀ ਕੈਟਾਗਰੀ ਵਿੱਚ ਫਾਲ ਕਰਦੇ ਨੇ ਤਾਂ ਉਹ ਇਹਦੇ ਲਈ ਐਲੀਜੀਬਲ ਨਹੀਂ ਨੇ, ਠੀਕ ਹੈ ਜੀ। ਨੈਕਸਟ ਹੈਗਾ ਜੋਬ ਰਿਕੁਆਇਰਮੈਂਟ ਦੇ ਵਿੱਚ ਤੁਸੀਂ ਕੀ ਤੁਹਾਡੀ ਜੋਬ ਰਿਸਪੋਂਸੀਬਿਲਿਟੀ ਰਹੇਗੀ। ਉਹਦੇ ਵਿੱਚ ਤੁਹਾਡੀ ਜਿਹੜੀ ਹੈ ਗਾਰਡਿੰਗ ਬੈਂਕ ਪ੍ਰੋਪਰਟੀ, ਠੀਕ ਹੈ ਜੀ,
ਐਕਸਰੇ ਸਰਵਿਸ ਐਕਸਰੇ ਮਸ਼ੀਨਸ ਨੇ ਉਹਨਾਂ ਨੂੰ, ਠੀਕ ਹੈ ਜੀ। ਮੈਟਲ ਡਿਟੈਕਟਰ ਦੇ ਨਾਲ ਜਿਹੜੇ ਨੇ ਤੁਸੀਂ ਪ੍ਰੋਟੈਕਸ਼ਨ ਕਰਨੀ ਹੈ, ਐਂਟਰਸ ਦੇ ਟਾਈਮ 'ਤੇ ਜਿਹੜੀਆਂ ਵੀ ਡਿਊਟੀਜ਼ ਨੇ ਉਹ ਨਿਭਾਓਗੇ, ਠੀਕ ਹੈ ਜੀ। ਸਕਿਉਰਟੀ ਗਾਰਡ ਦੇ ਸ਼ਿਫਟ ਦੇ ਸ਼ਿਫਟ ਜਿਹੜੀਆਂ ਨਾਈਟ ਸ਼ਿਫਟ ਵੀ ਹੋ ਸਕਦੀਆਂ ਨੇ, ਉਹ ਵੀ ਤੁਹਾਨੂੰ ਕਰਨੀਆਂ ਪੈ ਸਕਦੀਆਂ ਨੇ। ਨੈਕਸਟ ਇਹਦੇ ਵਿੱਚ ਤੁਹਾਨੂੰ ਮੈਂ ਦੱਸਿਆ ਸੀਗਾ ਕਿ ਤੁਹਾਡਾ ਔਨਲਾਈਨ ਟੈਸਟ ਹੋਏਗਾ, ਤਾਂ ਟੈਸਟ ਦੇ ਵਿੱਚ ਉਹਨਾਂ ਨੇ ਮੈਂਸ਼ਨ ਕੀਤਾ ਹੋਇਆ ਕਿੰਨੇ ਮਾਰਕਸ ਦਾ ਹੋਏਗਾ। 100 ਮਾਰਕਸ ਦਾ ਜਿਹੜਾ ਨੰਬਰ ਆਫ ਕੁਸ਼ਚਨ 100 ਹੋਣਗੇ, 100 ਮਾਰਕਸ ਦਾ ਤੁਹਾਡਾ ਜਿਹੜਾ ਹੈ ਇੱਕ ਜਿਹੜਾ ਪੇਪਰ ਟੈਸਟ ਔਨਲਾਈਨ ਹੋਏਗਾ। ਔਰ 80 ਮਿੰਟਸ ਦਾ ਇਹ ਟੈਸਟ ਹੋਏਗਾ, ਉਹਨਾਂ ਨੇ ਮੈਂਸ਼ਨ ਕੀਤਾ ਹੋਇਆ ਟੈਸਟ ਆਫ ਰੀਜਨਿੰਗ ਜਨਰਲ ਇੰਗਲਿਸ਼ ਨਮੈਰੀਕਲ ਐਬਿਲਿਟੀਜ਼ ਦੇ ਅਕੋਰਡਿੰਗਲੀ ਕੁਸ਼ਚਨ ਤੁਹਾਨੂੰ ਬਾਇਫਰਕੇਟ ਕੀਤੇ ਹੋਏ ਨੇ। ਜਿਹੜੀ ਵਿੱਚੋਂ ਐਲੀਜੀਬਲ ਹੋਣਗੇ ਉਹੀ ਕੈਂਡੀਡੇਟ ਜਿਹੜੇ ਨੈਕਸਟ ਰਾਊਂਡ ਦੇ ਲਈ ਜੇ ਕੁਆਲੀਫਾਈ ਕੀਤੇ ਜਾਣਗੇ, ਠੀਕ ਹੈ ਜੀ। ਇਸ ਦੇ ਵਿੱਚ ਤੁਹਾਡੀ ਜਿਹੜੀ ਆਈਡੈਂਟੀਫਿਕੇਸ਼ਨ ਆਈਡੈਂਟੀ ਵੈਰੀਫਿਕੇਸ਼ਨ ਵੀ ਹੋਏਗੀ, ਜੋ ਕਿ ਬਾਇਓਮੈਟ੍ਰਿਕ ਕੈਪਚਰਿੰਗ ਦੇ ਦੁਆਰਾ ਹੋਏਗੀ, ਜੋ ਕਿ RBI ਰੂਲਸ ਦੇ ਅਕੋਰਡਿੰਗਲੀ ਕੀਤੀ ਜਾਂਦੀ ਹੈ ਜੀ। ਉਸ ਤੋਂ ਬਾਅਦ ਇਹਨਾਂ ਨੇ ਆਪਣੇ ਬੈਂਕ ਦੇ ਐਡਰੈਸਿਸ ਜਿਹੜੇ ਆਫਿਸ ਦੇ ਐਡਰੈਸਿਸ ਨੇ ਉਹ ਵੀ ਇਹਨਾਂ ਨੇ ਮੈਂਸ਼ਨ ਕੀਤੇ ਹੋਏ ਨੇ। ਔਰ ਉਸ ਤੋਂ ਬਾਅਦ ਨੈਕਸਟ ਤੁਹਾਨੂੰ ਦੱਸ ਦਿਆਂ ਕਿ ਤੁਸੀਂ ਇਹਦੇ ਲਈ ਅਪਲਾਈ ਕਿੱਦਾਂ ਕਰਨਾ। ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀ ਵੈਬਸਾਈਟ 'ਤੇ ਜਾਣਾ, ਤੁਸੀਂ ਇਹਨਾਂ ਦੀ ਵੈਬਸਾਈਟ 'ਤੇ ਜਾ ਕੇ ਤੁਸੀਂ ਅਪਲਾਈ ਕਰ ਲੈਣਾ ਹੈ। ਸੋ ਇਹਦੇ ਵਿੱਚ ਤੁਸੀਂ ਜਿਹੜੀ 50 ਰੁਪਏ ਫੀਸ ਹੈ ਉਹ ਵੀ ਪੇ ਕਰਨੀ ਹੈ, ਜਿਹੜੀ ਕਿ ਨੋਨ ਰਿਫੰਡੇਬਲ ਹੋਏਗੀ, ਉਹ ਵੀ ਤੁਸੀਂ ਇਹਨਾਂ ਦੇ ਔਨਲਾਈਨ ਵੈਬਸਾਈਟ ਪੋਰਟਲ 'ਤੇ ਜਾ ਕੇ ਹੀ ਜਿਹੜੀ ਹੈ ਉਹ ਪੇ ਕਰਨੀ ਹੈ। ਜਿੱਦਾਂ ਲਾਸਟ ਡੇਟ ਇਹਨਾਂ ਨੇ ਕੀਤੀ ਹੋਈ ਹੈ 22 ਫਰਵਰੀ, ਸੋਰੀ 22 ਜਨਵਰੀ ਤੋਂ ਲੈ ਕੇ 12 ਫਰਵਰੀ ਤੱਕ ਤੁਸੀਂ ਜਿਹੜਾ ਉਹ ਸਬਮਿਟ ਕਰ ਸਕਦੇ ਹੋ। ਸੋ ਇਹ ਸੀਗੇ ਜਨਰਲ ਇੰਸਟਰਕਸ਼ਨਸ ਜਿਹੜੀਆਂ ਕਿ RBI ਦੁਆਰਾ ਦਿੱਤੀਆਂ ਗਈਆਂ ਨੇ। ਬਾਕੀ ਇੱਕ ਵਾਰੀ ਤੁਸੀਂ ਬਰੀਫ ਜ਼ਰੂਰ ਪੜ੍ਹ ਲੈਣਾ। ਅਤੇ ਨੈਕਸਟ ਹੁਣ ਅਸੀਂ ਗੱਲ ਕਰਦੇ ਹਾਂ ਰੇਲਵੇ ਦੀ ਰਿਕਰੂਟਮੈਂਟ ਦੀ। ਇਸ ਨੋਟੀਫਿਕੇਸ਼ਨ ਦੇ ਵਿੱਚ ਜਿਹੜਾ ਕਿ ਰੇਲਵੇ ਦੇ ਦੁਆਰਾ ਆਊਟ ਕਰ ਦਿੱਤਾ ਗਿਆ ਹੈ, ਇਹ ਅਪ੍ਰੈਂਟਿਸ 2021 ਦੀਆਂ ਜਿਹੜੀਆਂ ਨੇ ਵੈਕੈਂਸੀ ਆਊਟ ਕਰ ਦਿੱਤੀਆਂ ਗਈਆਂ। ਟੋਟਲ ਨੰਬਰ ਆਫ ਵੈਕੈਂਸੀ ਜਿਹੜੀਆਂ ਨੇ 374 ਵੈਕੈਂਸੀਜ਼ ਨੇ। ਇਹਦੇ ਵਿੱਚ ITI ਅਤੇ ਨੋਨ ITI ਸੀਟਸ ਦੋਨੋਂ ਹੀ ਜਿਹੜੀਆਂ ਨੇ ਕੱਢੀਆਂ ਗਈਆਂ ਨੇ। ਮੈਂ ਤੁਹਾਨੂੰ ਪੂਰੀ ਡਿਟੇਲ ਵਿੱਚ ਦੱਸਦਾ। ਇਸ ਵਿੱਚ ਦੇਖੋ ਤੁਸੀਂ ਅੱਗੇ ਮੈਂਸ਼ਨ ਕੀਤਾ ਹੋਇਆ ਕਿ ਰੇਲਵੇ BLW ਅਪ੍ਰੈਂਟਿਸ 2021 ਦੀਆਂ ਵੈਕੈਂਸੀਜ਼ ਨੇ। ਲਾਸਟ ਡੇਟ ਜਿਹੜੀ ਹੈਗੀ ਹੈ ਜੀ ਉਹ 15 ਫਰਵਰੀ 2021 ਹੈ। ਇਸ ਦੇ ਵਿੱਚ ਜਿਹੜੀਆਂ ITI ਸੀਟਸ ਹੈਗੀਆਂ ਨੇ ਉਹ ਨੇ 107 ਪੋਸਟਾਂ ਫਿਟਰ ਦੀਆਂ, 3 ਕਾਰਪੈਂਟਰ ਦੀਆਂ, 7 ਪੇਂਟਰ ਦੀਆਂ, ਮੈਕਨਿਸ ਦੀਆਂ 67 ਪੋਸਟਾਂ ਨੇ, ਠੀਕ ਹੈ ਜੀ। ਵੈਲਡਰ GNE ਦੀਆਂ 45 ਪੋਸਟਾਂ ਨੇ, ਇਲੈਕਟ੍ਰੀਸ਼ੀਅਨ ਦੀਆਂ 71 ਪੋਸਟਾਂ ਨੇ। ਉਸ ਤੋਂ ਬਾਅਦ ਨੈਕਸਟ ਇਹਨੇ ਮੈਂਸ਼ਨ ਕੀਤਾ ਹੋਇਆ ਡਿਟੇਲ ਨੋਨ ITI ਸੀਟਸ, ਜੋ ਕਿ ਫਿਟਰ ਦੀਆਂ 30, 15 ਮੈਕਨਿਸ ਦੀਆਂ, ਉਸ ਤੋਂ ਬਾਅਦ 11 ਵੈਲਡਰ ਦੀਆਂ ਅਤੇ ਇਲੈਕਟ੍ਰੀਸ਼ੀਅਨ ਦੀਆਂ 18 ਪੋਸਟਾਂ ਨੇ। ਸੋ ਇਹਦੇ ਵਿੱਚ ਜਿਨ੍ਹਾਂ ਨੇ ITI ਕੀਤੀ ਹੋਈ ਆ ਉਹ ਵੀ ਐਲੀਜੀਬਲ ਨੇ, ਜਿਨ੍ਹਾਂ ਨੇ ITI ਨਹੀਂ ਕੀਤੀ ਉਹ ਵੀ ਇਹਦੇ ਲਈ ਐਲੀਜੀਬਲ ਨੇ। ਕੁਆਲੀਫਿਕੇਸ਼ਨ ਦੀ ਅਗਰ ਅਸੀਂ ਗੱਲ ਕਰਦੇ ਹਾਂ ਤਾਂ ਇਹਦੇ ਵਿੱਚ ਨੋਨ ITI ਕੈਂਡੀਡੇਟ ਜਿਨ੍ਹਾਂ ਨੇ 10ਵੀਂ ਪਾਸ ਕੀਤੀ ਹੋਈ ਹੈ, ਠੀਕ ਹੈ ਜੀ, ਜਾਂ ਇਸਦੇ ਇਕੁਅਲੈਂਟ 50% ਮਾਰਕਸ ਨਾਲ ਕੀਤੇ ਤਾਂ ਉਹ ਅਪਲਾਈ ਕਰ ਸਕਦੇ ਨੇ। ITI ਜਿਨ੍ਹਾਂ ਨੇ 10th ਐਗਜ਼ਾਮ ਦੇ ਨਾਲ ITI ਜਿਹੜੀ ਇਕੁਅਲ ਕੀਤੀ ਹੋਈ ਹੈ ਕਿਸੇ ਵੀ ਰੈਲੀਵੈਂਟ ਸਬਜੈਕਟ ਦੇ ਵਿੱਚ, ਤਾਂ ਉਹ ਵੀ ਅਪਲਾਈ ਇਹਦੇ ਲਈ ਕਰ ਸਕਦੇ ਨੇ। ਏਜ ਲਿਮਿਟ ਦੀ ਅਗਰ ਅਸੀਂ ਗੱਲ ਕਰੀਏ, 15 ਤੋਂ ਲੈ ਕੇ 22 ਸਾਲ ਦੇ ਕੈਂਡੀਡੇਟ ਜਿਹੜੇ ਨੇ ਅਪਲਾਈ ਕਰ ਸਕਦੇ ਨੇ। ਏਜ ਰਿਲੈਕਸੇਸ਼ਨ ਜਿਹੜੀ ਦਿੱਤੀ ਜਾਏਗੀ ਐਜ਼ ਪਰ ਗਵਰਨਮੈਂਟ ਨੋਮਸ ਜਿਹੜੀ ਹੈ ਉਹ ਦਿੱਤੀ ਜਾਏਗੀ। ਇਸ ਦੇ ਵਿੱਚ ਜਿਹੜਾ ਤੁਹਾਡਾ ਸਟਾਈਫੰਡ ਮਿਲੇਗਾ ਤੁਹਾਨੂੰ ਰੇਲਵੇ BLW ਅਪ੍ਰੈਂਟਿਸ ਦੇ ਸਟਾਈਫੰਡ ਦੇ ਅਕੋਰਡਿੰਗਲੀ ਹੀ ਪੇ ਕੀਤਾ ਜਾਏਗਾ, ਠੀਕ ਹੈ ਜੀ। ਨੈਕਸਟ ਅਸੀਂ ਇਹਦੇ ਵਿੱਚ ਗੱਲ ਕਰਦੇ ਹਾਂ ਕਿ ਤੁਸੀਂ ਨੋਟੀਫਿਕੇਸ਼ਨ ਜਿਹੜਾ ਹੈ ਉਹ ਇਹਨਾਂ ਦਾ ਅਫੀਸ਼ੀਅਲ ਡਾਊਨਲੋਡ ਕਰ ਸਕਦੇ ਹੋ। ਲਿੰਕ ਤੁਹਾਨੂੰ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ। ਔਨਲਾਈਨ ਅਪਲਾਈ ਕਰਨ ਦਾ ਲਿੰਕ ਵੀ ਮੈਂ ਤੁਹਾਨੂੰ ਦੇ ਦਾਂਗਾ, ਤੁਸੀਂ ਉੱਥੋਂ ਜਾ ਕੇ ਅਪਲਾਈ ਕਰ ਪਾਓਗੇ। ਇਸ ਦੇ ਵਿੱਚ ਤੁਸੀਂ ਜਿਹੜਾ ਇਹਨਾਂ ਨੇ ਮੈਂਸ਼ਨ ਕੀਤਾ ਕਿ 15 ਫਰਵਰੀ ਤੋਂ ਪਹਿਲਾਂ ਜਿਹੜਾ ਜਾ ਕੇ ਅਪਲਾਈ ਕਰਨਾ, ਅਤੇ ਪਲੱਸ ਪ੍ਰਿੰਟ ਆਊਟ ਜਿਹੜਾ ਤੁਸੀਂ ਜ਼ਰੂਰ ਲੈ ਲੈਣਾ ਹੈ ਫਾਈਨਲ ਸਬਮਿਸ਼ਨ ਦਾ। ਉਸ ਤੋਂ ਬਾਅਦ 100 ਰੁਪੀਸ ਜਿਹੜੀ ਐਪਲੀਕੇਸ਼ਨ ਫੀ ਹੈ ਤੁਸੀਂ ਉਹ ਵੀ ਔਨਲਾਈਨ ਹੀ ਪੇ ਕਰਨੀ ਹੈ, ਜਿੱਥੋਂ ਤੁਸੀਂ ਔਨਲਾਈਨ ਅਪਲਾਈ ਕਰੋਗੇ ਨਾਲ ਦੀ ਨਾਲ ਤੁਸੀਂ ਜਿਹੜਾ ਹੈ ਇਹ ਫੀ ਵੀ ਪੇ ਕਰ ਦੇਣੀ ਹੈ। ਸੋ ਇਹਦੇ ਲਈ ਤੁਹਾਨੂੰ ਜਿਹੜਾ ਬਰੀਫ ਜਿਹੜਾ ਡਿਟੇਲ ਜਿਹੜਾ ਹੈ ਉਹ ਤੁਸੀਂ PDF ਡਾਊਨਲੋਡ ਕਰਕੇ ਚੈੱਕ ਕਰ ਲੈਣਾ। ਸੋ ਇਹ ਸੀਗੇ ਜੀ ਅੱਜ ਦੀ ਨੋਟੀਫਿਕੇਸ਼ਨ। ਮਿਲਾਂਗੇ ਨਵੀਂ ਨੋਟੀਫਿਕੇਸ਼ਨ ਦੇ ਨਾਲ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਦੇ ਲਈ ਧੰਨਵਾਦ ਜੀ।